السلام عليكم ورحمة الله وبركاته. الحمد لله وكفى والصلاة والسلام على من لا نبي بعده. اللهم أنت المقدم وأنت المؤخر، لا إله إلا أنت، وأنت على كل شيء قدير. أعوذ بالله السميع العليم من الشيطان الرجيم. وَإِذَا سَأَلَكَ عِبَادِي أَنِّي فَإِنِّي قَرِيبٌ أُجِيبُ دَعْوَةَ الدَّاعِ إِذَا دَعَانِ فَلْيَسْتَجِيبُوا لِي وَلْيُؤْمِنُوا بِي لَعَلَّهُمْ يَرْشُدُونَ. احباب گرامی قدر، اللہ تبارک و تعالی دی توفیق دے نال اج دا اے عظیم شان پروگرام نہایت ہی کامیابی دے نال جاری و ساری ہے. میرے تو قبل شاندار رقت امیز خطابات بحمدہ تعالی ہو چکے ہیں، اور انشاءاللہ الرحمن میرے تو بعد بھی یہ سلسلہ اللہ دی توفیق دے نال جاری رہے گا. بلا تاخیر اور بلا تمہید ایک اہم موضوع تے چند قیمتی گزارشات تواڈے پیش خدمت کرنی چاہنا. جڑے ساتھی باہر کھڑے نے، سامنے کھڑے نے، انہاں دی خدمت اندر گزارش ہے کہ اگے تشریف لے آؤ، جگہ موجود ہے، رحمت دے فرشتے بھی موجود نے، انہاں دا حیا کرو، احترام کرو. اللہ دا کار دینی پروگرام ہے، موبائل دے نال وقت ضائع نہ کرو، آپس دے اندر باتاں نہ کرو، کتے اے نہ ہوئے کہ رحمت دے فرشتے ساڈے خلاف ڈائری اور ساڈے خلاف شہادت اللہ دی بارگاہ اندر پیش کر دیں. کئی لوگ مسجد اندر بیٹھ کے مسجد دی حرمت نو پامال کر کے یا موبائل نہ وقت ضائع کر کے انہوں کو اپنا بہت بڑا کمال سمجھ دینے، حالانکہ بہت بڑی بدنصیبی اور محرومی. جتھوں تک میری آواز جا رہی ہے، بڑی معذرت اور محبت نال گزارش ہے، خاموشی، سنجیدگی اور وقار دے نال تشریف رکھو. میں دعا کرنا الہ العالمین جتھوں تک میری آواز جا رہی ہے، اللہ ساڈے گناہاں نو اپنی رحمت تے طاقت دے نال نیکیاں اندر تبدیل فرما دے. اللہ پاک دی رحمت دے اندر اے آپشن اور سہولت بھی موجود ہے کہ اللہ پاک اپنے بندے دے نرے گناہ معاف نہیں کردا، بلکہ جیڑا بندہ پکے پیریں سچے دلوں اللہ پاک نہ دلوں صلح کر لینا، اللہ فرماندے نے فاولائک یبدل اللہ سیئاتہم حسنات. میں اپنی طاقت تے رحمت دے نال انہاں بندے دی زندگی بردیاں گناہاں نوں بھی نیکیاں اندر تبدیل کر دینا. اللہ پاک ساڈے گناہاں نوں نیکیاں بنا دے. اللہ پاک سانوں اپنی رحمت دے نال بار بار مکے مدینے دی زیارت نصیب فرما دے، اور سانو کل قیامت والے دن بغیر حساب دے اپنی جنت دا داخلہ نصیب فرما دے. حضرات زی وقار، میں جس موضوع تے چند قیمتی گزارشات کرنی چاہنا، رسول پاک علیہ الصلوۃ والسلام نے فرمایا کہ الدعاء هو العبادہ، کہ دعا ہی عبادت ہے. وما خلقت الجن والانس الا لیعبدون، اور میں نے جن و انس کو پیدا ہی اپنی عبادت کے لیے کیا ہے. الحمدللہ، توجہ میرے وال بھائی، ساڈے اہل حق ہون دی ایک بہت بڑی دلیل یہ بھی ہے کہ اللہ پاک نے
ਸਾਨੂੰ ਤੌਹੀਦ ਅਤਾ ਫਰਮਾਈਏ, ਹਦੀਸ ਅਤਾ ਫਰਮਾਈਏ, ਅਸਹਾਬੇ ਰਸੂਲ ਅਹਿਲੇ ਬੈਤ ਦਾ ਪਿਆਰ ਨਸੀਬ ਫਰਮਾਇਆ, ਆਇਮਾ ਦਾ ਇਹਤਰਾਮ ਨਸੀਬ ਫਰਮਾਇਆ, ਔਰ ਅੱਲਾ ਪਾਕ ਨੇ ਸਾਨੂੰ ਮਸਨੂਨ ਅਜ਼ਕਾਰ ਦਾ ਵਾਰਸ ਬਣਾਇਆ, ਔਰ ਸਾਡੇ ਅਹਿਲੇ ਹੱਕ ਹੋਣ ਦੀ ਇੱਕ ਸਭ ਤੋਂ ਬੜੀ ਦਲੀਲ ਇਹ ਵੀ ਹੈ ਕਿ ਅਸੀਂ ਹੁਜਰਿਆਂ ਅੰਦਰ ਬਹਿ ਕੇ ਦੁਆਵਾਂ ਨਹੀਂ ਕੱਢਦੇ, ਬਲਕਿ ਅਸੀਂ ਉੱਮਤ ਨੂੰ ਔਰ ਲੋਕਾਂ ਨੂੰ ਮਸਨੂਨ ਦੁਆਵਾਂ ਦੀ ਦਾਵਤ ਦਿੰਦੇ ਹਾਂ, ਪੈਗੰਬਰ ਅਲੈਹਿਸਲਾਮ ਦੀਆਂ ਬਿਆਨ ਕਰਦਾ ਦੁਆਵਾਂ ਵੱਲ ਬੁਲਾਉਂਦੇ ਹਾਂ। ਅਗਰ ਕੋਈ ਤੁਹਾਨੂੰ ਪੁੱਛੇ ਤਾਂ ਪੂਰੀ ਤਰਤੀਬ ਦੇ ਨਾਲ ਤੁਸੀਂ ਇਹ ਬਾਤ ਕਰੋ ਕਿ ਸਾਡੇ ਅਹਿਲੇ ਹੱਕ ਹੋਣ ਦੀ ਇੱਕ ਅਲਾਮਤ ਇਹ ਵੇ ਕਿ ਅਸੀਂ ਤੌਹੀਦ ਅੰਦਰ ਖਰਾਬੀ ਕੀਤੀ, ਜਿਹਨੇ ਕੀਤੀ ਉਹ ਚੁੱਪ ਰਹਿ, ਅਸੀਂ ਤੌਹੀਦ 'ਚ ਕੋਈ ਖਰਾਬੀ ਕੀਤੀ, ਬੋਲੋ ਬੋਲੋ ਤਵੱਜੋ ਮਿਹਰਬਾਨ ਰੱਖੋ, ਅਸੀਂ ਕੋਈ ਹਦੀਸ ਪਾਕ ਅੰਦਰ ਖਰਾਬੀ ਕੀਤੀ, ਅਸੀਂ ਅਹਿਲੇ ਬੈਤ ਸਾਹਬੇ ਰਸੂਲ ਨੂੰ ਮੰਨਣ ਅੰਦਰ ਕੋਈ ਖਰਾਬੀ ਕੀਤੀ, ਅਸੀਂ ਆਇਮਾ ਦੀ ਇਮਾਮਤ ਨੂੰ ਤਸਲੀਮ ਕਰਨ ਅੰਦਰ ਕੋਈ ਖਰਾਬੀ ਕੀਤੀ, ਅਸੀਂ ਹੁਜਰਿਆਂ ਅੰਦਰ ਬਹਿ ਕੇ ਨਾ ਦਰੂਦ ਘੜਿਆ ਨਾ ਅਜ਼ਕਾਰ ਘੜੇ ਨੇ, ਮਿਲ ਕੇ ਬੋਲੋ ਮਸਨੂਨ ਅਜ਼ਕਾਰ ਅੰਦਰ ਅਸੀਂ ਕੋਈ ਖਰਾਬੀ ਕੀਤੀ। ਔਰ ਪੰਜਵੀਂ ਸਾਡੇ ਅਹਿਲੇ ਹੱਕ ਹੋਣ ਦੀ ਦਲੀਲ ਇਹ ਵੇ, ਚੂੰਕਿ ਦੁਆ ਇਬਾਦਤ ਹੈ ਔਰ ਇਬਾਦਤ ਅੱਲਾ ਦਾ ਹੱਕ ਹੈ, ਅਸੀਂ ਅੱਲਾ ਦਾ ਇਹ ਹੱਕ ਕਿਸੇ ਨਬੀ ਨੂੰ ਦਿੱਤਾ, ਜਿਹਨੇ ਦਿੱਤਾ ਚੁੱਪ ਰਵੇ, ਕਿਸੇ ਨਬੀ ਨੂੰ ਦਿੱਤਾ, ਕਿਸੇ ਵਲੀ ਨੂੰ ਦਿੱਤਾ, ਕਿਸੇ ਸਿਹਾਬੀ ਨੂੰ ਦਿੱਤਾ। ਅਸੀਂ ਹਜ਼ਰਤ ਅਲੀ ਨਾਲ ਪਿਆਰ ਕਰਦੇ ਹਾਂ, ਉੱਚੀ ਬੋਲੋ ਯਾ ਅਲੀ ਮਦਦ ਦੇ ਨਾਰੇ ਲਗਾਉਂਦੇ, ਪੀਰ ਅਬਦੁਲ ਕਾਦਰ ਜਿਲਾਨੀ ਨਾਲ ਪਿਆਰ ਕਰਦੇ ਹਾਂ, ਪਰ ਯਾ ਗੌਸੇ ਆਜ਼ਮ ਮਦਦ ਦੇ ਨਾਰੇ ਲਗਾਉਂਦੇ ਕਿਉਂ ਨਹੀਂ ਲਗਾਉਂਦੇ? ਕਿ ਦੁਆ ਇਬਾਦਤ ਹੈ, ਔਰ ਮਿਲ ਕੇ ਬੋਲੋ ਇਬਾਦਤ ਹੱਕ ਕਿਹਦਾ ਹੈ? ਫਿਰ ਬੋਲੋ ਇਬਾਦਤ ਹੱਕ ਕਿਹਦਾ ਹੈ? ਲਓ ਜੀ, ਮੈਂ ਤੁਹਾਡਾ ਜ਼ੌਕ ਵੇਖ ਕੇ ਨਾ ਤਮੀਦੀ ਤੌਰ 'ਤੇ ਤਿੰਨ ਗੱਲਾਂ ਕਰਨੀਆਂ ਚਾਹੁੰਦਾ। ਅਗਰ ਕੋਈ ਬੰਦਾ ਇਹ ਚਾਹੁੰਦਾ ਨਾ ਕਿ ਰੱਬ ਮੇਰੀਆਂ ਦੁਆਵਾਂ ਕਬੂਲ ਕਰੇ, ਔਰ ਕੋਈ ਸਪੈਸ਼ਲ ਜੀ ਦੁਆ ਤੁਸੀਂ ਰੱਬ ਕੋ ਕਬੂਲ ਕਰਵਾਉਣੀ ਹੋਏ, ਹਰ ਘਰ 'ਚ ਕੋਈ ਨਾ ਕੋਈ ਮਸਲਾ ਜ਼ਰੂਰ ਹੁੰਦਾ, ਤੁਸੀਂ ਸੁਣ ਨਹੀਂ ਰਹੇ ਮੌਲਾਨਾ ਇਸਮਾਈਲ ਅਤੀਕ ਹਾਫਿਜ਼ਾਹੁੱਲਾ ਬੇਟੀਆਂ ਦੇ ਸਦਮੇ, ਬੇਟੀਆਂ ਦੀਆਂ ਪਰੇਸ਼ਾਨੀਆਂ ਬਿਆਨ ਫਰਮਾ ਰਹੇ ਸਨ? ਤੋ ਮੇਰੇ ਪਿਆਰੇ ਭਾਈਓ, ਦਰੂ ਦੁਆ ਦੀ ਜ਼ਰੂਰਤ ਹਰ ਮੁਸਲਮਾਨ ਨੂੰ ਹੈ। ਅਗਰ ਕੋਈ ਮੇਰਾ ਭਾਈ ਚਾਹੁੰਦਾ ਨਾ ਕਿ ਰੱਬ ਮੇਰੀਆਂ ਦੁਆਵਾਂ ਕਬੂਲ ਕਰੇ, ਅਤੇ ਉਹ ਦੁਆ ਤੋਂ ਪਹਿਲੇ ਕਮ ਅਜ਼ ਕਮ ਤਿੰਨ ਕੰਮ ਕਰ ਲਿਆ ਕਰੇ। ਜਿਹੜਾ ਬੰਦਾ ਦੁਆ ਤੋਂ ਪਹਿਲੇ ਇਹ ਤਿੰਨ ਕੰਮ ਕਰ ਲੈ ਜਾਂ ਤਿੰਨਾਂ 'ਚੋਂ ਕੋਈ ਇੱਕ ਕੰਮ ਕਰ ਲੈ, ਨਬੀਏ ਪਾਕ ਅਲੈਹਿ ਸਲਾਮ ਨੇ ਫਰਮਾਇਆ ਅੱਲਾ ਪਾਕ ਆਪਣੀ ਰਹਿਮਤ ਅਤੇ ਇਨ ਅਮਾਲੇ ਸਾਲਿਆ ਦੀ ਬਰਕਤ ਦੇ ਨਾਲ ਆਪਣੇ ਬੰਦੇ ਦੀਆਂ ਦੁਆਵਾਂ ਨੂੰ ਕਬੂਲ ਫਰਮਾ ਲੈਂਦੇ ਨੇ। ਲਓ ਜੀ, ਧਿਆਨ ਨਿਰਭਰ ਹੈ, ਸੰਜੀਦਾ ਬੰਦੇ ਤਵੱਜੋ ਫਰਮਾਉਣਾ। ਹਜ਼ਰਾਤੇ ਜੀ ਵਕਾਰ, ਜਿੱਦਣ ਤੁਸੀਂ ਰੱਬ ਕੋ ਦੁਆ ਕਰਨੀ ਹੈ ਨਾ, ਉਦਣ ਕੋਈ ਖੁਫੀਆ ਸਦਕਾ ਕਰ ਦਿਆ ਕਰੋ। ਜਿਹੜਾ ਬੰਦਾ ਸਦਕਾ ਕਰਕੇ ਦੁਆ ਕਰਦਾ ਨਾ, ਨੌਜਵਾਨੋ ਧਿਆਨ ਕਰੋ, ਬਾਬੇ ਦਰਬਾਰ ਮਲੰਗ ਛੱਲੇ ਕੜੇ ਧਾਗੇ ਸਭ ਕਾਰੋਬਾਰੀ ਸਿਲਸਿਲਾ ਜੇ, ਇਹ ਸਾਰੇ ਦੀਨ ਦੇ ਨਾਂ 'ਤੇ ਬੱਚੇ ਉਹ ਦੁਕਾਨਦਾਰੀ ਕਰ ਰਹੇ ਜੇ, ਜਿੱਦਣ ਆਪਣੇ ਰੱਬ ਕੋ ਟਿੱਕ ਕੇ ਮਾਫ਼ੀ ਮੰਗਣੀ ਹੋਏ, ਟਿੱਕ ਕੇ ਕੋਈ ਸਿਹਤ ਮੰਗਣੀ ਹੋਏ, ਕੋਈ ਪੁੱਤਰ ਦਾ ਸਵਾਲ ਕਰਨਾ ਹੋਏ, ਅਤੇ ਇੱਕ ਰਾਜ਼ ਦੀ ਗੱਲ ਜੇ ਪੱਲੇ ਬੰਨ ਲਓ, ਭਾਵੇਂ ਮਹੀਨੇ ਦਾ 10,000 ਕਮਾਉਂਦੇ ਜੇ, 15 ਕਮਾਉਂਦੇ ਜੇ, 20 ਕਮਾਉਂਦੇ ਜੇ, 50 ਰੁਪਈਏ 100 ਰੁਪਈਏ ਕਿਸੇ ਬੇਵਾ ਨੂੰ ਦੇ ਦਿਉ, ਕਿਸੇ ਯਤੀਮ ਨੂੰ ਦੇ ਦਿਉ, ਕਿਸੇ ਮਸਜਿਦ ਅੰਦਰ ਦੇ ਦਿਉ। ਯਾਦ ਰੱਖਣਾ ਹੋਏ ਮੇਰੇ ਵੀਰਿਓ, ਸਦਕਾ ਕਰਨਾ ਸਾਡੇ ਪੈਗੰਬਰ ਦੀ ਸੀਰਤ ਵੀ ਹੈ, ਅਤੇ ਜਿਹੜਾ ਬੰਦਾ ਹਲਾਲ ਕਮਾਈ 'ਚੋਂ ਅੱਲਾ ਦੇ ਰਸਤੇ ਦੇ ਕੇ ਆਪਣੇ ਹੱਥ ਉਠਾਉਂਦਾ, ਅੱਲਾ ਫਰਮਾਉਂਦੇ ਨੇ ਮੂੰਹ 'ਚੋਂ ਪੁਕਾਰਾਂ ਕੱਢਣੀਆਂ ਤੇਰਾ ਕੰਮ ਹੈ, ਤੇਰੀਆਂ ਪੁਕਾਰਾਂ ਨੂੰ ਕਬੂਲ ਕਰ ਲੈਣਾ ਮੈਂ ਰੱਬੁਲ ਆਲਮੀਨ ਦਾ ਕੰਮ। ਲਓ ਜੀ, ਅਮਲ ਪੱਲੇ ਬੰਨ ਲਓ, ਜਿੱਦਣ ਸਪੈਸ਼ਲ ਜੀ ਦੁਆ ਕਰਨੀ। ਕਈ ਬੰਦੇ ਨਾ ਮਾੜੇ ਜਿਹੜੇ ਨਾ, ਉਹ ਖੈਰਾਤ ਨਹੀਂ ਕਰਦੇ, ਦਿੰਦੇ ਨਹੀਂ। ਬਈ ਤੁਹਾਨੂੰ ਕਿਹਨੇ ਆਖਿਆ ਲੱਖਾਂ ਰੁਪਈਆ ਦੇਣਾ? ਤੁਸੀਂ 1 ਰੁਪਈਆ ਦਿਓ ਹਾਂ ਇਖਲਾਸ ਦੇ ਨਾਲ, ਤੁਸੀਂ 10 ਰੁਪਈਏ ਦਿਓ ਹਾਂ ਇਖਲਾਸ ਦੇ ਨਾਲ। ਤੁਹਾਨੂੰ ਇੱਕ ਮੈਂ ਸਹੀ ਹਦੀਸ ਦਾ ਮਾਨਾ ਮਫਹੂਮ ਸਮਝਾਉਣਾ, ਤਵੱਜੋ ਬਈ ਤਵੱਜੋ। ਨਬੀ ਅਲੈਹਿਸਲਾਮ ਨੇ ਫਰਮਾਇਆ ਕਈ ਗਰੀਬ ਬੰਦੇ ਹੱਕ ਹਲਾਲ ਦੇ ਪੈਸਿਆਂ 'ਚੋਂ 1 ਰੁਪਈਆ ਅੱਲਾ ਨੂੰ ਦਿੰਦੇ ਨੇ, ਅੱਲਾ ਫਰਮਾਉਂਦੇ ਨੇ ਮੈਂ 1,00,000 ਦੇ ਬਰਾਬਰ ਸਵਾਬ ਅਤਾ ਫਰਮਾ ਦੇਣਾ। ਰੱਬ ਤੁਹਾਡੇ ਨੋਟ ਨਹੀਂ ਗਿਣਦਾ, ਓਏ ਮਜ਼ਦੂਰੋ, ਉਹ ਤਨਖਾਹਾਂ ਲੈਣ ਵਾਲਿਓ, ਰੱਬ ਤੁਹਾਡੇ ਨੋਟ ਨਹੀਂ ਗਿਣਦਾ, ਅੱਲਾ ਤੁਹਾਡੇ ਦਿਲ ਦਾ ਜਜ਼ਬਾ ਵੇਖ ਕੇ ਤੁਸੀਂ ਰੱਬ ਦੇ ਰਸਤੇ ਅੰਦਰ ਜ਼ਰਾ ਦਿੰਦੇ ਹੋ, ਅੱਲਾ ਉਹਨੂੰ ਵੀ ਪਹਾੜ ਬਣਾ ਕੇ ਕਬੂਲ ਫਰਮਾ ਲੈਂਦਾ ਹੈ। ਮੈਂ ਤੁਹਾਨੂੰ ਇੱਕ ਬੁਖਾਰੀ ਦੀ ਰਵਾਇਤ ਸੁਣਾਉਣਾ, ਜਨਾਬ ਤਵੱਜੋ ਫਰਮਾਉਣਾ। ਜਨਾਬੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਕਿ ਇੱਕ ਬੰਦਾ ਗਰੀਬ ਜਿਹੜਾ ਹੈ ਨਾ, ਉਹ ਅੱਲਾ ਪਾਕ ਦੇ ਰਸਤੇ 'ਚ ਹਾਲਾਤ ਉਹਦੇ ਇਸ ਤਰ੍ਹਾਂ ਦੇ ਨੇ, ਇੱਕ ਖਜੂਰ ਦਿੰਦਾ ਜਾਂ ਇਸ ਤਰ੍ਹਾਂ ਸਮਝੋ ਇੱਕ ਰੋਟੀ ਦਿੰਦਾ। ਫਰਮਾਇਆ ਉਹ ਰੋਟੀ ਦੇ ਕੇ ਭੁੱਲ ਗਿਆ, ਖਜੂਰ ਅੱਲਾ ਦੇ ਰਸਤੇ 'ਚ ਦੇ ਕੇ ਭੁੱਲ ਗਿਆ। ਅੱਲਾਹੁ ਅਕਬਰ, ਰੱਬ ਕਿੱਡਾ ਕਦਰ ਦਿਆਂ ਯਾਰ, ਅਸੀਂ ਇਸ ਰੱਬ ਦਾ ਕੀ ਮੁੱਲ ਪਾਇਆ, ਇਹ ਤਾਂ ਦੇ ਕੇ ਭੁੱਲ ਗਿਆ,
ਤੇ ਕੋਲ ਖਲੋਤਾ ਸੱਜਣ ਬੇਲੀ ਯਾਰ ਵੀ ਮਜ਼ਾਕ ਉਡਾਇਆ ਸੀ, ਲੈ ਇਹ ਰੋਟੀ ਦੇਣਾ ਨਾ ਹੀ ਦਿੰਦਾ ਤੇ ਕਿਹੜਾ ਤੂੰ ਭਾਰ ਢਾ ਲਿਆ, ਖਜੂਰ ਦੇ ਕੇ ਕਿਹੜਾ ਤੂੰ ਭਾਰ ਢਾ ਰਿਹਾ, ਯਾਰ ਬੇਲੀ ਸ਼ਰੀਕਾ ਮਜ਼ਾਕ ਕਰਦਾ, ਬੰਦਾ ਭੁੱਲ ਜਾਂਦਾ। ਫਰਮਾਇਆ ਪਰ ਅੱਲਾ ਇੰਨਾ ਪਿਆਰ ਕਰਦਾ ਇਹਦੀ ਖਜੂਰ ਨੂੰ, ਅੱਲਾ ਪਾਲਦੇ ਰਹਿੰਦੇ ਨੇ, ਪਾਲਦੇ ਰਹਿੰਦੇ ਨੇ, ਪਾਲਦੇ ਰਹਿੰਦੇ ਨੇ, ਜਿਵੇਂ ਤੁਸੀਂ ਘੋੜੀ ਦਾ ਬੱਚਾ ਨਹੀਂ ਪਾਲਦੇ, ਵੱਡਾ ਹੁੰਦਾ ਰਹਿੰਦਾ, ਵੱਡਾ ਹੁੰਦਾ ਰਹਿੰਦਾ। ਅਤੇ ਫਰਮਾਇਆ ਜਦੋਂ ਬੰਦੇ ਦਾ ਦਿੱਤਾ ਇੱਕ ਖਜੂਰ ਦਾ ਟੁਕੜਾ ਪਹਾੜ ਦੇ ਬਰਾਬਰ ਹੋ ਜਾਂਦਾ ਨਾ, ਅੱਲਾ ਕਹਿੰਦੇ ਨੇ ਫਰਿਸ਼ਤਿਓ ਇਸ ਮੇਰੇ ਮੁਖਲਸ ਬੰਦੇ ਅਤੇ ਹਲਾਲ ਕਮਾਈ ਖਾਣ ਵਾਲੇ ਬੰਦੇ ਦੇ ਨਾਮਾ ਅਮਾਲ 'ਚ ਲਿਖ ਦਿਓ, ਇਹਨੇ ਮੇਰੀ ਬਾਰਗਾਹ ਅੰਦਰ ਇੱਕ ਖਜੂਰ ਦਾ ਟੁਕੜਾ ਨਹੀਂ ਦਿੱਤਾ, ਇਹਨੇ ਤਾਂ ਮੇਰੇ ਰਸਤੇ ਅੰਦਰ ਓਦ ਪਹਾੜ ਹੀ ਦੇ ਦਿੱਤਾ। ਉਸ ਰੱਬ ਦਾ ਮੁੱਲ ਪਾਓ ਤਨਹਾਈ 'ਚ ਮੇਰੇ ਵੀਰਿਓ, ਸਦਕਾ ਖਿਰਾਤ ਕਰੋ। ਆਹ ਸਲੇਟਾਂ ਨਾ ਲਿਖਾਓ, ਟੈਲਾਂ 'ਤੇ ਨਾ ਲਿਖਾਓ, ਇਸ਼ਤਿਹਾਰਾਂ 'ਤੇ ਨਾ ਲਿਖਾਓ। ਮਸਲਾਂ ਤੁਸੀਂ ਕਾਨਫਰੰਸ ਕਰਾਈਏ, ਚੁੱਪ ਕਰਕੇ ਕਾਰੀ ਸਾਹਿਬ ਨੂੰ ਹਿੱਸਾ ਦੇ ਦਿਓ, ਕਾਰੀ ਸਾਹਿਬ ਮੇਰਾ ਨਾਂ ਨਾ ਆਵੇ, ਚੁੱਪ ਕਰਕੇ ਗੱਲੇ 'ਚ ਪਾ ਦਿਓ, ਪਤਾ ਨਾ ਲੱਗੇ। ਲਓ ਜੀ, 100 ਗੱਲਾਂ ਦੀ ਇੱਕ ਗੱਲ ਕਰਕੇ ਮੈਂ ਅਗਲੀ ਗੱਲ ਕਰਨ ਲੱਗਾ। ਸਿਆਣੇ ਸਮਝਦਾਰ ਬੰਦੇ ਬੈਠੇ ਹੋ, ਵੇਖੋ ਨਾ ਪਿਆਰ ਮੁਹੱਬਤ ਨਾਲ ਮੇਰੀ ਗੱਲ ਸੁਣੋ। ਮੈਂ ਹੁਣ ਇੱਕ ਲੈ ਨਾ ਪੜ੍ਹੀ ਜਾਵਾਂ, ਪੜ੍ਹੀ ਜਾਵਾਂ, ਪੜ੍ਹੀ ਜਾਵਾਂ, ਤਕਰੀਰ ਤੁਹਾਡੇ ਉੱਤੋਂ ਉੱਡਦੀ ਜਾਏ, ਉੱਡਦੀ ਜਾਏ ਅਤੇ ਬੂਹੇ ਥਾਣੀ ਅਤੇ ਕੰਧ ਥਾਣੀ ਬਾਹਰ ਜਾਂਦੀ ਜਾਏ, ਉਸ ਆਵਾਜ਼ ਦਾ ਕੀ ਫਾਇਦਾ? ਹਾਂ ਕਰੋ, ਨਾ ਕਰੋ, ਜਵਾਬ ਦਿਓ, ਗੱਲ ਸਮਝੋ। ਕਿਸੇ ਨੂੰ ਗੱਲ ਨਾ ਸਮਝ ਆਏ, ਉੱਠ ਕੇ ਖੜਾ ਹੋ ਕੇ ਮੇਰੇ ਕੋਲ ਸਵਾਲ ਕਰੇ, ਮੈਂ 2 ਮਿੰਟ ਤਕਰੀਰ ਰੋਕ ਕੇ ਉਹਦੀ ਗੱਲ ਸੁਣ ਕੇ ਫਿਰ ਗੱਲ ਸ਼ੁਰੂ ਕਰ ਦਿਆਂਗਾ। ਮਕਸਦ ਨਾ ਤਾਂ ਕੋਈ ਇਲਮੀ ਪ੍ਰੈਸ਼ਰ ਹੈ, ਨਾ ਕੋਈ ਤੁਹਾਨੂੰ ਤਰਜ਼ਾਂ ਸੁਣਾਉਣਾ, ਨਾ ਤੁਹਾਡੇ ਕੋਲ ਸੁਭਾਨ ਅੱਲਾ ਦੀ ਛੱਲ ਲੈਣਾ, ਇਹ ਕੋਈ ਮਕਸਦ ਨਹੀਂ ਪ੍ਰੋਗਰਾਮਾਂ ਦਾ। ਪ੍ਰੋਗਰਾਮਾਂ ਦਾ ਮਕਸਦ ਇਹ ਵੇ ਇਲਮ ਅੰਦਰ ਇਜ਼ਾਫਾ ਹੋਵੇ ਅਤੇ ਅਮਲ ਦਾ ਜਜ਼ਬਾ ਪੈਦਾ ਹੋਵੇ। ਕਿਉਂ ਜੀ? ਦੋ ਹੀ ਮਕਸਦ ਨੇ ਨਾ, ਕਿ ਬੰਦੇ ਦੇ ਇਲਮ ਅੰਦਰ ਇਜ਼ਾਫਾ ਹੋਵੇ ਅਤੇ ਅਮਲ ਦਾ ਜਜ਼ਬਾ ਪੈਦਾ ਹੋਵੇ। ਅਹਬਾਬੇ ਗ੍ਰਾਮੀ ਕਦਰ, 100 ਗੱਲਾਂ ਦੀ ਇੱਕ ਗੱਲ ਜ਼ਿਹਨ 'ਚ ਰੱਖਿਆ ਜੋ ਵੀਰਿਓ, ਭੈਣਾਂ ਵਾਲਿਓ, ਮੇਰੇ ਤੋਂ ਪਹਿਲੇ ਬੇਟੀ ਅਤੇ ਭੈਣ ਦਾ ਸ਼ਾਨ ਸੁਣਦੇ ਜੋ ਪੈ। ਜਿਹੜਾ ਬੰਦਾ ਇਹ ਚਾਹੁੰਦਾ ਨਾ, ਅੱਲਾ ਬੇਟੀਆਂ ਅਤੇ ਭੈਣਾਂ ਵੱਲੋਂ ਮੇਰੀਆਂ ਅੱਖਾਂ ਠੰਡੀਆਂ ਕਰ ਦੇ। ਖੁਫੀਆ ਸਦਕਾ ਕਰਿਆ ਕਰੋ, ਛੁਪ ਕੇ ਸਦਕਾ ਕਰਿਆ ਕਰੋ, ਅੱਲਾ ਪਾਕ ਔਲਾਦ ਵੱਲੋਂ ਤੁਹਾਡੀਆਂ ਅੱਖਾਂ ਨੂੰ ਠੰਡੀਆਂ ਫਰਮਾ ਦੇਣਗੇ। ਖੈਰ, ਪਹਿਲੀ ਗੱਲ ਮੈਂ ਮੁਕੰਮਲ ਕਰ ਲਈ ਹੈ। ਜਿੱਦਣ ਸਪੈਸ਼ਲ ਜੀ ਦੁਆ ਕਬੂਲ ਕਰਵਾਉਣੀ ਹੋਵੇ, ਉੱਚੀ ਬੋਲੋ, ਉਹਦਿਨ ਕੀ ਕਰਨਾ ਹੈ? ਫਿਰ ਬੋਲੋ, ਕੀ ਕਰਨਾ ਹੈ? ਕਿਹਦੇ ਨਾਂ ਦਾ? ਯਾਰਵੀਂ ਵਾਲੇ ਦੇ ਨਾਂ ਦਾ, ਦਰਬਾਰਾਂ ਮਜ਼ਾਰਾਂ ਦਾ? ਓਏ ਸ਼ੁਕਰ ਕਰੋ, ਏ ਅਸੀਂ ਜਿੱਡੇ ਵੀ ਗੁਨਾਹਗਾਰ ਹਾਂ, ਅਸੀਂ ਨਾ ਗੈਰ ਉੱਲਾ ਦੀ ਨਜ਼ਰੋਂ ਨਿਆਬ ਦਿੰਦੇ ਹਾਂ, ਨਾ ਗੈਰ ਉੱਲਾ ਦੇ ਦਰ 'ਤੇ ਸਜਦਾ ਕਰਨੇ ਹਾਂ। ਅੱਲਾ ਤੇਰਾ ਸ਼ੁਕਰ ਹੈ, ਤੂੰ ਸਾਨੂੰ ਗੁਨਾਹਗਾਰਾਂ ਨਕੰਮਿਆਂ ਨੂੰ ਆਪਣੀ ਤੌਹੀਦ ਦਾ ਪਹਿਰੇਦਾਰ ਬਣਾ ਦਿੱਤਾ ਹੈ। ਓਏ ਉੱਚੀ ਬੋਲੋ, ਅਸੀਂ ਕਬਰਾਂ ਦੀ ਕਮਾਈ ਖਾਂਦੇ? ਅੱਧੇ ਲੱਗਦਾ ਖਾਂਦੇ, ਅੱਧੇ ਬੋਲਦੇ। ਅਸੀਂ ਕਬਰਾਂ ਦੀ ਕਮਾਈ ਖਾਂਦੇ? ਯਾਰ ਮਕਰੂਜ਼ ਹੋਵਾਂਗੇ, ਕਿਉਂ ਭਾਜੀ? 8,000 ਕਮਾਉਂਦੇ ਹੋਵਾਂਗੇ, ਕਈ ਮੇਰੇ ਬੱਚੇ ਦਿਹਾੜੀ ਕਰਦੇ ਹੋਣਗੇ। ਹਾਏ, ਸੀਨਾ ਤਾਣ ਕੇ ਪੂਰੇ ਫਖਰ ਨਾਲ ਆਪਣੇ ਰੱਬ ਨਾਲ ਯਾਰੀ ਲਾਓ ਅਤੇ ਰੱਬ ਨਾਲ ਪਿਆਰ ਮੁਹੱਬਤ ਦੀਆਂ ਗੱਲਾਂ ਕਰੋ। ਅਸੀਂ ਕਬਰਾਂ ਨੂੰ ਮਿੱਲਾਂ ਬਣਾਇਆ? ਅਸੀਂ ਕਬਰਾਂ ਨੂੰ ਫੈਕਟਰੀ ਬਣਾਇਆ? ਅਸੀਂ ਕਬਰਾਂ ਦੀ ਕਮਾਈ ਖਾਂਦੇ? ਅਸੀਂ ਦੀਨ ਦੇ ਨਾਮ 'ਤੇ ਦੁਕਾਨਦਾਰੀਆਂ ਕਰਦੇ? ਲਓ ਜੀ, ਪਹਿਲੀ ਗੱਲ ਇਹ ਵੇ, ਜਿੱਦਣ ਸਪੈਸ਼ਲ ਜੀ ਦੁਆ ਕਰਨੀ ਹੈ, ਉਦਣ ਸਦਕਾ ਕਰਨਾ। ਦੁਆ ਤੋਂ ਪਹਿਲੇ ਸਦਕਾ ਕਰ ਲਿਆ ਜਾਏ ਅਤੇ ਅੱਲਾ ਉਸ ਦੁਆ ਨੂੰ ਆਪਣੀ ਰਹਿਮਤ ਨਾਲ ਕਬੂਲ ਕਰਦੇ ਨੇ। ਅੱਲਾ ਪਾਕ ਸਾਨੂੰ ਦੁਆਵਾਂ ਤੋਂ ਪਹਿਲੇ ਸਦਕਾ ਉਹ ਖਿਰਾਤ ਕਰਨ ਦੀ ਤੌਫੀਕ ਅਤਾ ਫਰਮਾਉਂਦੇ। ਲਓ ਜੀ, ਦੂਜੀ ਗੱਲ ਸੁਣੋ ਬਈ, ਮੇਰਾ ਬਿਆਨ ਉਹਨਾਂ ਲਈ ਵੀ ਜਿਹੜੇ ਸੰਜੀਦਾ ਹਬਾਬ ਨੇ, ਤਵੱਜੋ ਮੇਰੇ ਵੱਲ ਰੱਖੋ, ਸਾਥੀ ਆਉਂਦੇ ਜਾਂਦੇ ਰਹਿਣਗੇ ਇਨਸ਼ਾਅੱਲਾ। ਜਿੱਦਣ ਤੁਹਾਡਾ ਬਾਬੇ ਉਹ ਤੇ ਜਵਾਨੋ ਦਿਲ ਕਰੇ ਨਾ, ਜੇ ਪਰਦੇ 'ਚ ਮੇਰੀਆਂ ਧੀਆਂ ਬੈਠੀਆਂ ਨੇ, ਮੇਰੀਆਂ ਭੈਣਾਂ ਬੈਠੀਆਂ ਨੇ, ਦਿਲ ਕਰੇ ਨਾ ਕਿ ਅੱਜ ਅੱਲਾ ਕੋਲੋਂ ਦੁਆ ਕਬੂਲ ਕਰਵਾਉਣੀ ਹੈ, ਉਦਣ ਪਤਾ ਕੀ ਕਰਿਆ ਕਰੋ? ਸੋਹਣਾ ਜਿਹਾ ਵਜ਼ੂ ਕਰੋ। ਕੀ ਬੋਲਿਆ ਜੀ? ਨਾ, ਸੋਹਣਾ ਜਿਹਾ ਠਹਿਰ ਕੇ ਵਜ਼ੂ ਕਰੋ। ਵਜ਼ੂ ਕਰਨ ਤੋਂ ਬਾਅਦ ਉਹ ਵਜ਼ੂ ਵਾਲੀ ਦੁਆ ਪੜ੍ਹੋ, ਉਸ ਤੋਂ ਬਾਅਦ ਸੋਹਣੀਆਂ ਜੀਆਂ ਨਿੱਠ ਕੇ 2 ਰਕਤਾਂ ਪੜ੍ਹੋ। ਕਿੰਨੀਆਂ? ਸਾਰੇ ਬੋਲੋ ਅਤੇ ਕੋਸ਼ਿਸ਼ ਕਰ ਲਓ। ਕੁੱਲ ਹਵਾਲਾ ਤੁਹਾਨੂੰ ਆਉਂਦੀ ਹੈ? ਹੱਥ ਖੜਾ ਕਰੇ। ਹਾਂ, ਜਿਹਨੂੰ ਕੁੱਲ ਹਵਾਲਾ ਆਉਂਦੀ ਹੈ? ਉਹ ਅੱਧਿਆਂ ਨੂੰ ਆਉਂਦੀ ਨਹੀਂ ਕੁੱਲ ਹਵਾਲਾ? ਬੁਕਲਾਂ 'ਚੋਂ ਬਾਹਰ ਕੱਢੋ, ਹੱਥ ਆਉਂਦੀ ਮਾਸ਼ਾਅੱਲਾ। ਲਓ ਜੀ, ਹੱਥ ਥੱਲੇ ਕਰੋ। ਤੁਸੀਂ ਪੜ੍ਹ ਕੇ ਨਾ 2 ਰਕਤਾਂ, ਪਹਿਲੀ ਰਕਤ ਫਾਤਿਹਾ ਪੜ੍ਹਨ ਤੋਂ ਬਾਅਦ ਕੁੱਲ ਹਵਾਲਾ 1 ਵਾਰੀ ਪੜ੍ਹੋ, 10 ਵਾਰੀ ਪੜ੍ਹੋ, 50 ਵਾਰੀ ਪੜ੍ਹੋ, 100 ਵਾਰੀ ਪੜ੍ਹੋ। ਆ ਜਿਹੜੇ ਆਉਂਦੇ ਨੇ ਸਾਨੂੰ ਸਪਾਰੇ ਨਹੀਂ ਆਉਂਦੇ, ਜੇ ਅਸੀਂ ਐਡੇ ਵੱਡੇ ਕਾਰੀ ਨਹੀਂ ਤੇ ਤੁਹਾਨੂੰ ਕੁੱਲ ਹਵਾਲਾ ਵੀ ਨਹੀਂ ਆਉਂਦੀ। ਨਿੱਠ ਕੇ 2 ਰਕਤਾਂ ਪੜ੍ਹੋ, ਵਿੱਚ ਕੇ 2 ਰਕਤਾਂ ਪੜ੍ਹੋ, ਔਰ ਰਕੂ ਦੇ ਅੰਦਰ ਸੁਭਾਨ ਰੱਬੀ ਅਲ ਅਜ਼ੀਮ 3 ਦਫਾ ਨਹੀਂ, 30 ਦਫਾ ਨਹੀਂ, 300 ਦਫਾ ਨਹੀਂ, 3,000 ਦਫਾ ਪੜ੍ਹੋ। ਸਜਦੇ ਅੰਦਰ ਸੁਭਾਨ ਰੱਬੀ ਅਲ ਆਲਾ, ਐ ਮੇਰੇ ਬੁਲੰਦੋ ਬਾਲਾ ਅੱਲਾ, ਤੇਰੇ ਦਰ ਦਾ ਆਜਿਜ਼ ਮੰਗਤਾ ਤੇਰੇ ਸਾਹਮਣੇ ਝੁੱਕ ਗਿਆ। ਹਜ਼ਰਾਤੇ ਸੀ ਵਕਾਰ, ਜਿਹੜਾ ਬੰਦਾ
दुआ तो कबल वजू करके दो रकतां पढ़ के अपने रब को दुआ करता है। अल्लाह फरमाते ने बंदिया तेरे रब होने की कसम है, तू दुआ तो पहले दो नफल पढ़ के मेरे दर ते आ गया है, जो मंगता चला जाएगा मैं अल्लाह अपनी ताकत ते रहमत दे नाल तेनू अता करता चला जावांगा। सदका करो, नफल पढ़ो। अच्छा गल सुने हो, कई आंदे जी मैं दो रकतां पढ़ के भी दुआ की कबूल नहीं हुई, आ जिहड़ी दो मिनट की काली है ना, इन्हें बंदियां दा बेड़ा गर्क कर दिता। बस दो मिनट की जल्दी की वजह तो ना वजू ध्यान ना करते हैं, ना क्याम ध्यान ना करते हैं, ना सजदा ध्यान ना करते हैं, रकतां पढ़नियां ने विच के। लो जी खुफिया सदका दो रकत नफल नमाज। देखो जी गल छोड़ो, अगे रमजान भी आ रहा, वो भी तुसी तैयारी करनी है, ते कारोबारी मामले ने, सेहत के मामले ने, सौ सिलसिले ने, किहड़ा बंदा जिहड़ा चाहुंदा कि रब मेरियां दुआवां रद्दी जाए, हर बंदा चाहुंदा अल्लाह मेरियां दुआवां कबूल करे। लो जी तीसरा काम ध्यान ना सुन लो, जे तुहाडा दिल चाहुंदा ना अल्लाह तुहाडियां दुआवां कबूल करे, ते करन वाला तीसरा काम ए वे, जदों दुआ वास्ते हाथ चुको ना, तुहानू अल्लाह पाक दीआं तरीफां दे जिन्ने विरद आउंदे ने ना, जिन्ने जिक्र आउंदे ने, मिसाल दे तौर ते इधर वेखो, सुबहान अल्लाह वलहमदुलिल्लाह वला इलाहा इल्लल्लाह वल्लाहु अकबर वला हौला वला कुव्वता इल्ला बिल्लाहिल अलीयिल अज़ीम, सुबहान अल्लाह व बिहमदिही, ला इलाहा इल्लल्लाह वहदहु ला शरीका ला, लहुल मुल्कु व लहुल हमदु व हुवा अला कुल्लि शैइन ला हौला वला कुव्वता। अमान करना दसो हाँ, दुआवा कटो हाँ, पांच के दुआवा बाहर कट के मैं वहाओ हाँ, कि असी दुआ करन तो पहले ला हौला वला कुव्वता इल्ला बिल्लाह को हज़ार वरी पढ़िया हो। चाली चाली साल पंजाह पंजाह साल तुहाडी उम्र हो गई है, किहड़ा आलम है जिहड़ा तुसी नहीं सुनिया, किहड़ा वाइज है जिहड़ा तुसी नहीं सुनिया। वो अल्लाह दी बंदियो, इन्हां गल्लां नूं सोचो, जिंदगी दी एक दुआ बाहर कटो हाँ, कि दुआ करन तो पहले मैं तुसी ला इलाहा इल्लल्लाह वहदहु ला शरीका ला लहुल मुल्कु व लहुल हमदु व हुवा अला कुल्लि शैइन कदीर को हज़ार वरी पढ़ के दुआ कीती होए, को अद्धा घंटा इस्तगफार करके दुआ की हुए, मालका मेरे जिहा गंदा कोई नहीं, पापी कोई नहीं, अस्तगफिरुल्लाह अस्तगफिरुल्लाह अस्तगफिरुल्लाह, को एक दुआ दसो हाँ, को घंटा दरूद पढ़ के फिर दुआ मंगी होए। ये असं बड़ा कहने जी, साड़ियाँ सुनता नहीं, साड़ियाँ सुनता नहीं। और मेरे वीरियो ये ना कहो, बल्कि अज मन के जाओ, असी अपने अल्लाह नूं जिंज पुकारना, सानू पुकारन दा चज ही नहीं, सानू पुकारन दा तरीका ही नहीं, बंदे राजी करन दा तरीका है। जिन्ने तुहानू विरद आउंदे ने ला इलाहा इल्लल्लाह सुबहान अल्लाह वलहमदुलिल्लाह रज़ीतु बिल्लाहि रब्बा या ला इलाहा इल्ला अंता सुबहानका इन्नी कुंतु, बोलो बोलो इन्नी कुंतु। लो जी नबी अलैहिस्सलाम दी सही हदीस है, तवज्जो ना सुन लो, फरमाया अगर किसी बंदे ते कोई परेशानी मुसीबत आ जाए, ला इलाहा इल्ला अंता सुबहानका इन्नी कुंतु मिनज़ ज़ालिमीन, रज रज के पढ़ना ओहदा काम है, परेशानियां दूर कर देना रब्बुल आलमीन दा काम। अच्छा साड़ियाँ परेशानियां क्यों नहीं दूर होंदियां है पढ़ के? उहदी वजह है कि असीं जिक्रे कसीर नहीं करते। की नहीं करते? जिक्रे कसीर नहीं करते। असीं चेक करने हैं, चलो तीन दिन पढ़ के वेख लैना। आ तुहानूं अक्सर बंदे पता की कहिंदे नजर आउणगे, ठीक है यार आसिक साहब आए सन, मौली साहब आए सन, पढ़ाई दस के गए सन, चलो दो दिन मैं पढ़ के वेख लैना, की कर लैना। रब भी कहिंदा सारी जिंदगी वेंदा ही रही, इह की होया जी वेख लैना। और मेरे वीरियो जी डॉक्टर की दवाई खाते हो ना, जे कि एक जुमला च मेरी तकरीर का समझ आ जाए, कॉन्फ्रेंस का मुल पौना है, डॉक्टर को दवाई लैके आओ ना, तो खान तो पहले पता की क्या करो, यार डॉक्टर साहब को गया सा दवाई लै आया वा, चलो दवाई खा के वेख लेना वा, असल शिफा मैनू मिलनी है तो अल्लाह के जिक्र न मिलनी। यह तुहाडा यकीन होना चाहिए, ला इलाहा इल्ला अंता सुबहानका इन्नी कुंतु मिनज़ ज़ालिमीन। और लोगों से जिन्हें भी गुनाहगार खताकार हाँ, तुहाडे उलमा दीन के नाम से दुकानदारी नहीं जे करते। चंद दिन पहले कैनेडा तो एक बेटी का मैनू फोन आया, मैनू आँदी है कारी साहब मैं एक परेशानी च सा, तो मैं ला इलाहा इल्ला अंता सुबहानका इन्नी कुंतु मिनज़ ज़ालिमीन पढ़ती सा, तो मेरी सस मैनू कहन लगी ये ना पढ़िया कर, नादे अली पढ़िया कर। की पढ़िया कर? वो पता नहीं नादे अली की है, ना दिन अली यन मजहर अल अजाइबे तजिद हो औनन फिन नवाइबे कुल्लो हम्मिन व गम्मिन सयन जली बे अजमते का या अली या अली या अली या अली। वो एक थों कर लिया जी, वो एक कुरान दियां दुआवां लोगों नूं छड़ाई जांदे जे, और शिरकिया पढ़ाइया लोगों नूं पलाई जांदे जे, पढ़ाई जांदे जे। साडा जुर्म है वे कि असीं शिरकिया दुआवां दा रद्द करने आ। अहबाबे गिरामी कदर तवज्जो फरमाना, साडे अहले हक होण दी अलामत है वे,
ਉੱਚੀ ਬੋਲੋ, ਅਸੀਂ ਹੁਜਰਿਆਂ 'ਚ ਬਹਿ ਕੇ ਸ਼ਿਰਕੀਆ ਦੁਆਵਾਂ ਘੜਦੇ। ਬੋਲੋ ਬੋਲੋ, ਮੈਂ ਗੱਲ ਸ਼ੁਰੂ ਕਰਾਂ, ਅਸੀਂ ਹੁਜਰਿਆਂ 'ਚ ਬਹਿ ਕੇ ਸ਼ਿਰਕੀ ਦੁਆਵਾਂ ਘੜਦੇ। ਲਓ ਮੈਂ ਤੁਹਾਡੇ ਵਾਸਤੇ ਨਾ ਅਨਮੋਲ ਦੁਆਏ, ਅਨਮੋਲ ਦੁਆਏ, ਇੱਕ ਬੜਾ ਜ਼ਬਰਦਸਤ ਖੂਬਸੂਰਤ ਸ਼ਾਨਦਾਰ ਨਬੀ ਅਲੈਹਿ ਸਲਾਤੁ ਸਲਾਮ ਦੀ ਜ਼ਿੰਦਗੀ ਦੀਆਂ ਮਾਸ਼ਾਅੱਲਾ 11 ਦੁਆਵਾਂ ਤਰਜਮਾ ਕਰਕੇ, ਇਰਾਬ ਕਰਕੇ, ਹਵਾਲਾ ਲਗਾ ਕੇ ਐਸੀਆਂ 11 ਦੁਆਵਾਂ ਤੁਹਾਡੇ ਲਈ ਲੈ ਕੇ ਆਇਆ। ਪ੍ਰੋਗਰਾਮ ਤੋਂ ਬਾਅਦ ਸਾਰੇ ਸਾਥੀ ਇਹ ਕਾਰਡ ਬਾਹਰੋਂ ਲੈ ਜਿਆ ਜੇ, ਮੇਰੀਆਂ ਬੱਚੀਆਂ ਧੀਆਂ ਮਾਵਾਂ ਵੀ ਲੈ ਜਿਆ ਜੇ। ਯਾਦ ਰੱਖਿਓ, ਫਜਰ ਤੋਂ ਬਾਅਦ ਇਹਨੂੰ ਪੜ੍ਹ ਛੱਡਿਆ ਕਰੋ, ਜ਼ੋਰ ਤੋਂ ਬਾਅਦ ਪੜ੍ਹ ਛੱਡਿਆ ਕਰੋ, ਟਾਈਮ ਲੱਗੇ ਅਸਰ ਤੋਂ ਬਾਅਦ, ਮਗਰਬ ਤੋਂ ਬਾਅਦ, ਇਸ਼ਾ ਤੋਂ ਬਾਅਦ, ਸੌਣ ਲੱਗੇ, ਜਦੋਂ ਟਾਈਮ ਲੱਗੇ ਨਾ ਇੱਕ ਵਾਰੀ ਰੋਜ਼ਾਨਾ ਇਸ ਕਾਰਡ ਨੂੰ ਸਮਝ ਕੇ ਪੜ੍ਹਨਾ ਤੁਹਾਡਾ ਕੰਮ ਹੈ, ਤੁਹਾਡੀ ਜ਼ਿੰਦਗੀ ਦੀ ਮੱਟੀ ਵੀ ਸੋਹਣਾ ਬਣਾ ਦੇਣਾ ਰੱਬੁਲ ਆਲਮੀਨ ਦਾ ਕੰਮ। ਇਹ ਉਹ ਕਲਮੇ ਨੇ ਜਿਹੜੇ ਸੋਹਣੇ ਦੀ ਜ਼ਬਾਨ 'ਚੋਂ ਨਿਕਲੇ ਨੇ। ਗੱਲ ਸੁਣੋ ਯਾਰ, ਮੈਨੂੰ ਜਿੰਨੀ ਵੀ ਅਰਬੀ ਆਉਂਦੀ ਹੈ, ਮੇਰੇ ਉਸਤਾਦਾਂ ਨੂੰ ਜਿੰਨੀ ਵੀ ਅਰਬੀ ਆਉਂਦੀ ਹੈ, ਆਲਾ ਹਜ਼ਰਤ ਸਾਹਿਬ ਨੂੰ ਜਿੰਨੀ ਵੀ ਅਰਬੀ ਆਉਂਦੀ ਹੈ, ਬਈ ਸਾਰੇ ਬੋਲਿਓ, ਸਟੇਜ 'ਤੇ ਆਵਾਜ਼ ਆਉਣੀ ਚਾਹੀਦੀ ਹੈ। ਕੋਈ ਬੰਦਾ, ਸਾਰੇ ਪੀਰ ਇਮਾਮ ਉਸਤਾਦ ਮਿਲ ਜਾਣ ਅਤੇ ਜਿਹੜੇ ਅਲਫਾਜ਼ ਨਬੀ ਅਲੈਹਿ ਸਲਾਮ ਦੀ ਜ਼ਬਾਨ ਪਾਕ 'ਚੋਂ ਨਿਕਲੇ ਨੇ, ਉਹਨਾਂ ਦਾ ਮੁਕਾਬਲਾ ਹੋ ਸਕਦਾ? ਬੋਲੋ, ਹੋ ਸਕਦਾ? ਓਏ, ਸਾਨੂੰ ਕਹਿੰਦੇ ਹੋ ਨਬੀ ਅਲੈਹਿ ਸਲਾਮ ਨੂੰ ਵੱਡੇ ਭਰਾ ਜਿੰਨਾ ਜਾਣਦੇ ਨੇ, ਸਾਡੀ ਤੇ ਨਬੀ ਪਾਕ ਨਾਲ ਮੁਹੱਬਤ ਏਵੇ, ਅਸੀਂ ਆਨੇ ਆ ਹਜ਼ਰਤ ਆਦਮ ਤੋਂ ਲੈ ਕੇ ਈਸਾ ਤੱਕ ਸਾਰੇ ਅੰਬੀਆ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਇੱਕ ਦੁਆ ਬਣਾਉਣ, ਸਾਡੇ ਨਬੀ ਪਾਕ ਦੀ ਜ਼ੁਬਾਨ ਚੋਂ ਨਿਕਲਣ ਵਾਲੇ ਇੱਕ ਹਰਫ ਦਾ ਵੀ ਮੁਕਾਬਲਾ ਨਹੀਂ ਕਰ ਸਕਦੇ। ਸਾਡਾ ਪੈਗੰਬਰ ਨਾਲੇ ਪਿਆਰ ਹੈ, ਸਾਡੀ ਪੈਗੰਬਰ ਨਾਲੇ ਮੁਹੱਬਤ ਹੈ। ਅੱਛਾ, ਇੱਕ ਗੱਲ ਹੋਰ ਸੁਣਿਓ, ਤੁਹਾਨੂੰ ਮੈਂ ਮੁਸਨਦ ਅਹਿਮਦ ਦੀ ਹਦੀਸ ਸੁਣਾਉਣੀ ਹੈ। ਜਨਾਬੇ ਮੁਹੰਮਦ, ਦਰੂਦ ਤੇ ਸਾਰੇ ਪੜ੍ਹੋ ਨਾ, ਜਨਾਬੇ ਮੁਹੰਮਦ ਸੱਲੱਲਾਹੁ ਅਲੈਹਿ ਵਾਲਿਹਿ ਵਸੱਲਮ ਨੇ ਫਰਮਾਇਆ, ਕੋਈ ਦੁਆ ਐਸੀ ਨਹੀਂ ਜਿਹੜੀ ਅੱਲਾ ਕਬੂਲ ਨਾ ਕਰੇ। ਯਾਰ, ਇਹ ਮਸਲਾ ਸੁਣੋ ਬਈ, ਧਿਆਨ ਦੇ, ਹੱਕ ਹਲਾਲ ਦੀ ਜਾਇਜ਼ ਦੁਆ ਕੋਈ ਐਸੀ ਨਹੀਂ ਜਿਹੜੀ ਅੱਲਾ ਕਬੂਲ ਹੈ। ਬੋਲੋ ਬੋਲੋ, ਜਿਹੜੀ ਅੱਲਾ ਕਬੂਲ ਹੈ। ਮੁਅੱਖਦ ਮੋਮਨ ਸੱਚੇ ਬੰਦੇ ਦੀ ਹਰ ਦੁਆ ਹੀ ਅੱਲਾ ਕਬੂਲ ਕਰ ਲੈਂਦਾ ਹੈ, ਲੇਕਿਨ ਕਬੂਲੀਅਤ ਦੇ ਦਰਜੇ ਨੇ ਤਿੰਨ। ਕਿੰਨੇ? ਫਿਰ ਬੋਲੋ, ਕਿੰਨੇ? ਇੱਕ ਦਰਜਾ ਪਤਾ ਕੀ ਹੈ? ਇੱਕ ਦਰਜਾ ਇਹ ਵੇ ਕਿ ਬੰਦਾ ਕਹਿੰਦਾ, ਯਾ ਅੱਲਾ ਪੁੱਤ ਦੇ ਦੇ, ਮਿਲ ਗਿਆ, ਅੱਲਾ ਸਿਹਤ ਦੇ ਦੇ, ਮਿਲ ਗਈ, ਅੱਲਾ ਕਾਰੋਬਾਰ ਦੇ ਦੇ, ਮਿਲ ਗਿਆ, ਯਾ ਅੱਲਾ ਕਰਜ਼ਾ ਲਾ ਦੇ, ਲੈ ਗਿਆ। ਇੱਕ ਦੁਆ ਦੀ ਕਬੂਲੀਅਤ ਦਾ ਤਰੀਕਾ ਹੈ ਕਿ ਜੋ ਮੰਗਿਆ ਮਿਨ ਵਨ ਅੱਲਾ ਨੇ ਆਪਣੇ ਬੰਦੇ ਨੂੰ ਅਤਾ ਕਰ ਦਿੱਤਾ। ਦੂਸਰਾ ਕਬੂਲੀਅਤ ਦਾ ਤਰੀਕਾ ਹੈ ਵੇ, ਬੰਦਾ ਕਹਿੰਦਾ, ਯਾ ਅੱਲਾ ਪੁੱਤਰ ਦੇ ਦੇ, ਯਾ ਅੱਲਾ ਸਿਹਤ ਦੇ ਦੇ, ਅੱਲਾ ਫਲਾਣਾ ਮਸਲਾ ਹੱਲ ਕਰ ਦੇ। ਉਹ ਜਿਹੜੀ ਸ਼ੈ ਮੰਗੀ ਸੂ ਅੱਲਾ ਨੇ ਉਹ ਤੇ ਨਹੀਂ ਦਿੱਤੀ, ਲੇਕਿਨ ਉਹਦੇ ਬਦਲੇ, ਉਹਦੇ ਤੋਂ ਇਲਾਵਾ ਅੱਲਾ ਨੇ ਕੋਈ ਬੜੀ ਵੱਡੀ ਟੈਨਸ਼ਨ, ਬੜਾ ਵੱਡਾ ਐਕਸੀਡੈਂਟ, ਬੜੀ ਵੱਡੀ ਪ੍ਰੋਬਲਮ, ਬੜੀ ਵੱਡੀ ਮਰਜ਼, ਬੜੀ ਵੱਡੀ ਪਰੇਸ਼ਾਨੀ ਆਪਣੇ ਬੰਦੇ ਤੋਂ ਟਾਲ ਦਿੱਤੀ ਹੈ। ਇੱਕ ਤਰੀਕਾ ਇਹ ਕਬੂਲੀਅਤ ਦਾ ਕਿ ਅੱਲਾ ਮਿਨ ਵ ਅਨ ਉਹ ਚੀਜ਼ ਤੇ ਨਹੀਂ ਦਿੰਦੇ, ਲੇਕਿਨ ਉਸ ਦੁਆ ਦੀ ਬਰਕਤ ਦੇ ਨਾਲ ਅੱਲਾ ਹਜ਼ਾਰਾਂ ਬਲਾਵਾਂ ਨੂੰ ਟਾਲ ਦਿੰਦੇ। ਤੀਸਰਾ ਦਰਜਾ ਸੁਣਿਓ, ਨਬੀ ਅਲੈਹਿ ਸਲਾਮ ਫਰਮਾਉਂਦੇ ਨੇ, ਕਿਆਮਤ ਦਾ ਦਿਨ ਹੋਏਗਾ, ਨੇਕੀਆਂ ਦਾ ਢੇਰ ਲੱਗਾ ਹੋਏਗਾ, ਬੰਦਾ ਕਹੇਗਾ, ਯਾ ਅੱਲਾ ਆਹ ਨੇਕੀਆਂ ਤਾਂ ਮੈਂ ਕੀਤੀਆਂ ਹੀ ਨਹੀਂ, ਆਹ ਤਾਂ ਨੇਕੀਆਂ ਮੇਰੀਆਂ ਹੈਗੀਆਂ ਹੀ ਨਹੀਂ। ਸੁਣਿਓ ਇਹ ਤਵੱਜੋ ਨਾ, ਅੱਲਾ ਕਹੇਗਾ, ਮੇਰਿਆ ਬੰਦਿਆ, ਤੂੰ ਸਾਰੀ ਜ਼ਿੰਦਗੀ ਮੇਰੇ ਕੋਲ ਪੁੱਤ ਮੰਗਦਾ ਰਿਹਾ, ਸਾਰੀ ਜ਼ਿੰਦਗੀ ਮੇਰੇ ਕੋਲ ਸਿਹਤ ਮੰਗਦਾ ਰਿਹਾ, ਸਾਰੀ ਜ਼ਿੰਦਗੀ ਮੇਰੇ ਕੋਲ ਰਿਜ਼ਕ ਮੰਗਦਾ ਰਿਹਾ, ਨਾ ਮੈਂ ਤੈਨੂੰ ਸਿਹਤ ਦਿੱਤੀ, ਨਾ ਮੈਂ ਤੈਨੂੰ ਪੁੱਤ ਦਿੱਤਾ, ਨਾ ਮੈਂ ਤੇਰੀਆਂ ਦੁਆਵਾਂ ਕਬੂਲ ਕੀਤੀਆਂ, ਤੂੰ 15-15 ਸਾਲ ਮੇਰਾ ਬੂਹਾ ਖੜਕਾਇਆ, 20-20 ਸਾਲ ਬੂਹਾ ਖੜਕਾਇਆ, ਤੂੰ ਯਕੀਨ ਨਾ ਮੰਗਦਾ ਰਿਹਾ, ਮੰਗਦਾ ਰਿਹਾ, ਮੈਂ ਨਾ ਦਿੰਦਾ ਰਿਹਾ, ਤੂੰ ਮੰਗਦਾ ਰਿਹਾ, ਮੈਂ ਨਾ ਦਿੰਦਾ ਰਿਹਾ, ਤੂੰ ਮੰਗਦਾ ਰਿਹਾ। ਅੱਜ ਮੈਂ ਅੱਲਾ ਨੇ ਤੇਰੀ ਦੁਨੀਆ ਦੀ ਮੰਗੀ ਹੋਈ ਇੱਕ ਇੱਕ ਦੁਆ ਨੂੰ ਇਹ ਅਜਰੋ ਸਵਾਬ ਦੇ ਇਹਨਾਂ ਬੜੇ ਬੜੇ ਅੰਬਾਰਾਂ ਦੇ ਖਜ਼ਾਨਿਆਂ ਅੰਦਰ ਤਬਦੀਲ ਫਰਮਾ ਦਿੱਤਾ ਹੈ। ਯਾਰ ਗੱਲ ਸੁਣੋ, ਹਾਂ, ਜਿਹੜੇ ਕਹਿੰਦੇ ਨੇ 15 ਸਾਲ ਹੋ ਗਏ ਨੇ ਸਿਹਤ ਨਹੀਂ ਮਿਲੀ, ਪੁੱਤ ਨਹੀਂ ਮਿਲਿਆ, ਫਲਾਣਾ ਮਸਲਾ ਨਹੀਂ ਹੱਲ ਹੋਇਆ, ਯਾਰ ਸਾਦੀ ਜੀ ਗੱਲ ਦੱਸਾਂ, ਇੰਝ ਹੀ ਸਮਝੋ ਇਹ ਜਿਹੜੀਆਂ ਦੁਆਵਾਂ ਕਰਨੀਆਂ ਤਾਂ ਕਬੂਲ ਨਹੀਂ ਨਾ ਹੁੰਦੀ, ਇਹ ਅਸੀਂ ਰੱਬ ਨਾਲ ਕਮੇਟੀ ਪਾਈ ਹੈ ਜਿਹੜੀ ਕਿਆਮਤ ਦੀ ਪਹਿਲੀ ਤਰੀਕ ਨੂੰ ਨਿਕਲਣੀ। ਕਮੇਟੀ ਕਿਸ ਨਾਲ ਪਾਈ ਹੈ? ਰੱਬ ਨਾਲ ਕਮੇਟੀ ਪਾਈ ਹੈ ਜਿਹੜੀ ਕਿਆਮਤ ਵਾਲੇ ਦਿਨ, ਉਦੋਂ ਲੋੜ ਹੈ ਵੇ ਕਿ ਨਹੀਂ। ਲਓ ਜੀ, ਮੈਂ ਲੰਮਾ ਚੌੜਾ ਜਵਾਬ ਨਹੀਂ ਕਰਨਾ, ਆਹ ਕਾਰਡ ਮੈਂ ਤੁਹਾਡੇ ਲਈ ਲਿਆਇਆ, 11 ਦੁਆਵਾਂ ਲਿਖ ਛੱਡੀਆਂ ਨੇ। ਅਸਲ 'ਚ ਮੈਂ ਅੱਲਾ ਦੇ ਫਜ਼ਲ ਨਾਲ, ਯਾਰ ਪਤਾ ਕੀ ਚਾਹੁੰਦਾ, ਮੇਰਾ ਸਾਥ ਦਿਆ ਕਰੋ, ਮੈਂ ਚਾਹੁੰਦਾ ਕਿ ਲੋਕ ਦੁਆਵਾਂ ਨਹੀਂ ਪੜ੍ਹਦੇ, ਅਜ਼ਕਾਰ ਨਹੀਂ ਪੜ੍ਹਦੇ, ਸੁਬੋ ਸ਼ਾਮ ਦੀਆਂ ਦੁਆਵਾਂ ਨਹੀਂ ਪੜ੍ਹਦੇ, ਜਲਸੇ ਅਸੀਂ ਸੁਣੀ ਜਾਂਦੇ ਹਾਂ, ਮੌਲਵੀ ਅਸੀਂ ਸੁਣੀ ਜਾਂਦੇ ਹਾਂ, ਇਮਾਨਦਾਰ ਨਾਲ ਸੋਚੋ, ਹੱਥ ਖੜਾ ਕਰਨ ਦੀ ਲੋੜ ਨਹੀਂ, ਇਮਾਨਦਾਰ ਨਾਲ ਗੌਰ ਕਰੋ, ਸੁਬੋ ਦੇ ਸਾਰੇ ਅਜ਼ਕਾਰ ਕਿੰਨੇ ਪੜ੍ਹੇ ਨੇ, ਸ਼ਾਮ ਦੇ ਅਜ਼ਕਾਰ ਕਿੰਨੇ ਪੜ੍ਹੇ ਨੇ, ਸੌਮ ਦੇ ਅਜ਼ਕਾਰ ਅਲਹਮਦੁਲਿਲਾ ਮੈਂ ਪੂਰੇ ਇਲਾਕੇ ਅੰਦਰ ਤਕਸੀਮ ਕਰ ਚੁੱਕੇ ਹਾਂ, ਕਿਹੜੇ ਕਿਹੜੇ ਸਾਥੀ ਨੇ ਪੜ੍ਹੇ ਨੇ। ਓਏ ਲੋਗੋ, ਆਹ ਕਰਨ ਵਾਲੇ ਕੰਮ ਜੇ ਲੈ ਜਾਓ
मेरे बेटा ले जाओ, मेरे जवानों ले जाओ, इनू शौक ना पढ़ो, इनू मुहब्बत ना पढ़ो। लो जी हुण मैं तुहाडे सामने इहदे चों एक दुआ पढ़ना, उस दुआ दे बारे नबी सलाम ने की फरमाया, उहदे फायदे ते गौर फरमाना, और साडे पूरे दीन दे अंदर एक वाहिद दुआ है जिहदे बारे नबी सलाम दा एडा अज़ीम शान फरमान है। सुनिए जरा अल्लाह दी पाक कलाम, अल्लाह ने की फरमाया। अल्लाह फरमा रहे ने, ऐ मेरे महबूब पैगंबर इमामुल अंबिया जनाबे मुहम्मद सल्लल्लाहु अलैहि वसल्लम ऐलान कर दियो, सुनो ही लोगो जो मैं पैगाम देना चाहना। फरमाया वा इज़ा सअलका इबादी अन्नी फा इन्नी करीब उजीबु दावत दाई इज़ा दान फलियस्तजीबूली वलियुमिनू बी लअल्लहुम यरशुदून। किते फरमाया वा काला रब्बुकुम उदउनी अस्तजिब लकुम इन्नल्लज़ीना यस्तकबिरूना अन इबादती सयदखुलूना जहन्नम दाखिरीन। हजरात जी वकार आई है, जड़ा मैं तुहानू कार्ड दे के जाना चाहना, इस कार्ड का सफा नंबर 7 ते दुआ नंबर भी 7, सफा नंबर भी 7 ते उच्ची बोलो दुआ नंबर भी, फिर बोलो दुआ नंबर भी। लो जी सफा नंबर 7 दी दुआ नंबर 7 याद करो। नबी सलात वसलाम उम्मत नूं दुआ दे के गया, पहले दुआ सुनो फिर मैं फायदा दसा। नबी सलाम फरमाते ने जिहड़ा बंदा पढ़दा है अल्लाहुम्मा इन्नी अब्दुका इब्नु अब्दिका इब्नु अमातिका नाफियती बियदिका मादिन फिया हुक्मुका अदलुन फिया कदाउका अशअलुका बिकुल इस्मिन हुवा लका समैता बिहि नफ्सका व अंजलतहु फि किताबिका औ अल्लमतहु अहदम मिन खल्क़िका छोटिया फरमाते ने जिहड़ा बंदा ये दुआ पढ़दा है सिहाबा अल्लाह पाक उहदे दो काम करदे ने। उच्ची बोलो किन्ने, जिहड़ा बंदा दुआ पढ़ता है अल्लाह उहदे दो काम करदे ने। पहला काम अज़हब अल्लाहु हम्महु व हुज़नहु, पहली गल ए वे ओ बंदा जिस टेंशन अंदर भी है, जिस परेशानी अंदर भी है, जिस बीमारी अंदर भी है, जिस दुख अंदर भी है, जिस प्रॉब्लम अंदर भी वह बंदा है, वह छले कड़े धागे पाने वाले हो, लीर तस्वीर की पूजा करने वाले हो, सुरों मंसूरों के आले हदीस पैगाम की देंगे ने। सही अपने हिपान अंदर सिलसिला दी से सही हादी रवायत है, नबी पाक फरमा ने जिहड़ा पढ़दा अल्लाहुम्मा इन्नी अब्दुका इब्नु अब्दिका इब्नु अमातिका नासियती बियदिका। फरमाया अल्लाह दो फायदे अता करदा है, पहला फायदा अज़हब अल्लाहु हम्महु, अल्लाह पाक उहदी परेशानी नूं दूर फरमा देंदे ने, उहदे गम नूं दूर फरमा देंदे ने, उहदी टेंशन नूं दूर फरमा देंदे ने। ते दूसरे फायदे ते गौर करियो अब्दल अल्लाहु हम्महु फरहा, फरमाया जिहड़ा बंदा ए दुआ पढ़दा रहिंदा है अल्लाह गम दूर कर देंदे ने, ते दूजा फायदा है वे अल्लाह उहदे गम नूं भी खुशी अंदर तब्दील फरमा देंदे ने। यार गल सुनो, मैं दी सुना दीती है, तुही सुन छड़ी है, ओए तहम्मुल नाल गौर करो। ऐ मेरा कोई पीर नहीं कह रहा, मेरा कोई इमाम नहीं कह रहा, मेरा कोई उस्ताद नहीं कह रहा, ए पैगंबर अलैहिस्सलाम ने फरमाया कि रब उहदा गम दूर करके, बीमारी दूर करके, टेंशन दूर करके जिहड़ा बंदा ये दुआ पढ़ता है अल्लाह उहदी परेशानी नूं खुशी अंदर तब्दील फरमा देंदे ने। किस पैगंबर ने फरमाया जिन्हां दे बारे कुरान कह रहे हैं वन नजम इज़ा हवा मा ज़ल्ला साहिबुकुम व मा गवा व मा यंतिकु अनिल हवा इन हुवा इल्ला वहयू यूहा। ओए लोगो मसनून दुआवां याद करो, नबी अलैहिस्सलाम दियां दसियां दुआवां याद करो। अच्छा सियाणे बंदे बैठे हो, मैनूं ईमानदार ना दसो, हाँ नबी अलैहिस्सलाम दे लुआब अंदर भी शिफा है ते उच्ची बोलो सोने दे वाला अंदर भी, नबी अलैहिस्सलाम दे पसीने अंदर भी। तो यार जिहड़े अल्फाज नबी अलैहिस्सलाम दी जबान चो निकले होणगे ते जे असीं रोज़ाना एक बारी पढ़ लिया करांगे 24 घंटियां च, उन्हां लफ्ज़ां अंदर किन्नी शिफा होए।
मैं सही हुल बुखारी अंदर पढ़िया उम्मे सलमा बयान कर दियां ने नबी पाक अलैहि सलातो सलाम तो बाद सहाबा किराम जो अगर कोई बीमार हो जाता ताबियां जो जे कोई बीमार हो जाता बड़े बड़े इलाज कर दे लेकिन शिफा ना मिलती उन्हां चो किसी बंदे दा रिश्तेदार मेरे हुजरे दे बार प्याला लैके आंदा मैं उस प्याले अंदर नबी पाक दे वाल डबो देंदी ते सईदा बयान कर दियां ने वह प्याला बीमार नूं पिला दिता जाता अल्लाह अपनी रहमत ते नबी पाक दे वालां दी बरकत दी वजह तो उस बीमार नूं शिफा ता फरमा देंदे ओए लोगो जे रफुली अदैन करना सुन्नत है और जे उची आमीन कहना सुन्नत है और जे पैरा ना पैर मिलाने सुन्नत ने ते नबी पाक दियां दसियां दुआवां पढ़नियां भी सुन्नत ने आइए नबी अलैहि सलाम दी तुहानू एक मैं होर दुआ पढ़ के सुनाना सफा नंबर चार ते दुआ नंबर चार लो जी मैं दो ही दुआवां तुहानू सिर्फ सुनानियां ने पहले सफा नंबर सत सी ते दुआ नंबर हुण सफा नंबर चार ते दुआ नंबर नबी पाक अलैहिस्सलाम ने सैयदा आयशा रजी अल्लाह तआला ने उन्हें जड़ी दुआ सिखाई नबी पाक अलैहिस्सलाम ने फरमाया मेरी आयशा पढ़िया कर अल्लाहुम्मा इन्नी असअलुका मिनल खैरे कुल्लेही आजलेही व आजलेही मा अलिमतु मिनहु व मा लम आलम व औजु बिका मिनश शर्रे कुल्लेही आजलेही व आजलेही मा अलिमतु मिनहु व मा लम आलम अल्लाहुम्मा इन्नी असअलुका मिन खैरे मा सअलका अब्दुका व नबीयुका मुहम्मदुन सल्लल्लाहु अलैहि अपनी आयशा सिखलाइए यार कि खुश नसीब आदमी है जिदी जुबान ती ओ कलमे जारी हो जान जेड़े कलमे नबी पाक ने पढ़े ने ऐशा नूं सिखलाए ने ते जेड़े कलमे साड़ी मां सारी जिंदगी पढ़दी रही है यार मावां दी पढ़ाई ना बंदा किन्ना प्यार करदा इधर वेखो बंदे दे दिल च ते अखां च रत्ती बराबर भी हया होवे ना बंदा कहिंदा आ बोल मेरी मां पढ़दी रही है मैं नहीं ये बोल छड़ना आ जिक्र मेरी मां करदी रही है आ जिक्र मेरी दादी पढ़दी रही है ओए आ जिक्र मोमना दी मां उम्मुल मोमिनीन सैयदा आयशा रजी अल्लाह तआला ने पढ़दियां रहियां ने लो मैं तर्जमा कर दिता है इराब ला दिता है हवाला ला दिता है कार्ड तुहाडे कोल लैके आ गया ओ अल्लाह दे बंदो पढ़ो जिक्र करो तन्हाई से बैठ के पढ़ो फजर तो बाद कोई वक्त मुकर्रर नहीं फजर तो बाद पढ़ लो जोहर असर मगरब इशा तो बाद पढ़ लो जेड़ा बंदा इन अज़कार ते पाबंदी करता है अल्लाह पाक फरमांदे ने मैं उन्हों अपनी रहमत दे नाल माफ भी कर देंगा ते मैं अपनी मुहब्बत दे सारे खजाने अता कर देंगा फरमाया वाइदा सालका इबादी अन्नी फाइन्नी करीब उजे बोदावत दाइदा दान फलियस्ता जी बोली फलियो मेनु भी लाल्लाहुम यर्शदू सवाल तो बचना चाहते जे एक्सीडेंट तो बचना चाहते जे हर किस्म की आफत मुसीबत बीमारी तो बचना चाहते जे नबी अलैहिस्सलाम ने एक दुआ बयान फरमाई सफा नंबर आठ तो मैं तुहानू दस नंबर दुआ भी पढ़ के सुना देना पढ़िया कर अल्लाहुम्मा इन्नी औज़ुबिका मिन ज़वाली नेमतिका व तहव्वुल आफियतिका व फुजाअत निकमतिका व जमीए सकातिका लोगो जड़ा बंदा है दस नंबर दुआ पढ़ लैंदा सफा नंबर अठ ते जड़ी मैं लिखी है अल्लाह पाक उन्हें चोरी डकैती तो भी बचाते ने अल्लाह उन्हें एक्सीडेंट तो भी बचाते ने ते अल्लाह पाक उन्हें कमर तोड़ बीमारियां तो भी बचाते ने लोगो छले हल नहीं जे कड़े हल नहीं जे और लोगो तवीद हल नहीं जे आ मसनून अज़कार पढ़ो असी समझने जी असी पुत नूं पंज मरले का पलाट दे चले हाँ असी कोठी दे चले हाँ असी पैलियां दे चले हाँ असी पुत ते बड़ा एहसान कर दिता है धी ते बड़ा एहसान कर दिता है लोगो अपने बच्चियां नूं लम्मियां चौड़ियां पैलियां ते कोठियां नहीं भी ना दे के गए अपने बच्चियां नूं मसनून दुआवां दे जाओ पूरे जग दियां कोठियां एक पासे मेरे नबी पाक दियां दुआवां एक पासे पूरे जग दियां कोठियां भी मिलके मेरे नबी पाक की जुबान चो निकलन वाली एक दुआ का भी मुकाबला नहीं कर सकती मसनून दुआवां नाल प्यार करो चल दे फिर दे पैंदे उठ दे यार मैं तो गल पुछना तो जो करना मैं भी मस्जिद च आया तो तुम भी माशाला आयो असल च ना गफलत है मुसीबत है वे गफलत है हुण किन्ने बंदे ने जेड़े अल्लाहुम अफ्ताह दी अबवाब रहमता पढ़ के आए ने जान लगे अल्लाहुम इन्नी असअलुका मिन फजलिका
ਅਸੀਂ ਘਰੋਂ ਬਾਹਰ ਨਿਕਲੇ ਹਾਂ, ਕਿੰਨੇ ਬੰਦਿਆਂ ਨੇ ਦੁਆ ਪੜ੍ਹੀ ਹੈ, ਘਰ 'ਚ ਦਾਖਲ ਹੋਣ ਲੱਗੇ ਹਾਂ ਬਿਸਮਿਲ੍ਲਾ ਪੜ੍ਹ ਕੇ, ਕਿਹੜਾ ਕਿਹੜਾ ਦਾਖਲ ਹੁੰਦਾ, ਰਾਤ ਨੂੰ ਸੌਮ ਦੀ ਅਜ਼ਕਾਰ, ਖਾਣਾ ਖਾਣ ਦੀ ਅਜ਼ਕਾਰ, ਬਾਤ ਦੀ ਅਜ਼ਕਾਰ, ਉਹ ਲੋਕੋ ਸੁਬਹ ਸ਼ਾਮ ਦੀ ਅਜ਼ਕਾਰ, ਇਹ ਅਹਿਲੇ ਹਦੀਸ ਦਾ ਸ਼ਿਆਰ ਹੈ, ਅਹਿਲੇ ਹਦੀਸ ਦਾ ਮਾਟੋ ਹੈ, ਔਰ ਵਕਤ ਦੀ ਸਭ ਤੋਂ ਬੜੀ ਜ਼ਰੂਰਤ ਹੈ। ਕੀ ਖਿਆਲ ਹੈ ਜੀ? ਇਨਸ਼ਾਅੱਲਾ ਆ ਜਿਹੜੀਆਂ ਦੁਆਵਾਂ ਮੈਂ ਤੁਹਾਨੂੰ ਦੇ ਕੇ ਜਾ ਰਿਹਾ, ਕਾਰਡ ਵੀ ਇਨਸ਼ਾਅੱਲਾ ਕਰ ਸਾਨੂੰ ਦੇ ਦਾਂਗਾ ਪ੍ਰੋਗਰਾਮ ਦੇਣ 'ਤੇ, ਸਾਰੇ ਸਾਥੀਆਂ ਕਾਰਡ ਲੈ ਜਾਓਗੇ? ਓਏ ਪਾਰਟ ਨਹੀਂ ਖੜਨਾ, ਕਾਰਡ ਖੜਨਾ, ਲੈ ਜਾਓਗੇ ਇਨਸ਼ਾਅੱਲਾ? ਸਾਰੇ ਬੋਲੋ, ਸਾਰੇ ਬੋਲੋ, ਲੈ ਜਾਓਗੇ ਇਨਸ਼ਾਅੱਲਾ? ਪੜੋਗੇ ਇਨਸ਼ਾਅੱਲਾ? ਹੱਥ ਖੜਾ ਕਰੇ, ਹਾਂ ਕਿਹੜਾ ਕਿਹੜਾ ਪੜੇਗਾ? ਯਾਲਾ ਜਿਹਨੇ ਕੋਣੀ ਇੰਜ ਕੀਤੀ ਹੋ ਨਾ, ਉਹਨੂੰ ਤੇ ਕੁਛ ਨਾ ਦਈ, ਹਾਂਜੀ ਚੁੱਕੋ ਦਿਲੋਂ ਹੋ ਕੇ ਮੈਂ ਦੁਆ ਕਰਾਂ, ਪੜੋਗੇ ਇਨਸ਼ਾਅੱਲਾ? ਯਾਲਾ ਜਿਹਦੀ ਕੋਣੀ ਥੱਲੇ ਆ ਉਹਨੂੰ ਕੁਛ ਨਹੀਂ ਵਾਜ ਦੇਣਾ, ਹੱਥ ਉਠਾਓ ਮੋਮਨ ਹੋ ਕੇ, ਖਮੋਸ਼ੀ ਇਖਤਿਆਰ ਕਰੋ। ਯਾਲਾ ਜਿਹਨੇ ਦਿਲੋਂ ਹੋ ਕੇ ਵਾਅਦਾ ਕਰ ਲਈ ਨਾ, ਪਹਿਲੀ ਜ਼ਿੰਦਗੀ ਦੀ ਗਫਲਤ ਮਾਫ਼ ਕਰਕੇ ਉਹਨੂੰ ਕਾਬਾਤੁੱਲਾ ਦੇ ਸਾਹਮਣੇ ਆ ਪੜ੍ਹਨ ਦੀ ਤੌਫੀਕ ਦੇ ਦੇ, ਮਸਜਿਦ ਨਬੀ 'ਚ ਪੜ੍ਹਨ ਦੀ ਤੌਫੀਕ ਦੇ ਦੇ। ਹੱਥ ਥੱਲੇ ਕਰੋ, ਇਹ ਮੌਤ ਮੈਨੂੰ ਵੀ ਆਉਣੀ ਹੈ ਅਤੇ ਮੌਤ ਆ ਤੁਹਾਨੂੰ ਕਿੱਥੇ ਆਉਣੀ? ਅੱਲਾਹ ਪਾਕ ਜਿੱਦਣ ਮੌਤ ਆਏ ਨਾ, ਸਾਨੂੰ ਉੱਦਣ ਵੀ ਇਹ ਦੁਆਵਾਂ ਪੜ੍ਹਨ ਦੀ ਤੌਫੀਕ ਦੇ ਦੇ। ਮੇਰੇ ਭਾਈਓ, ਮੈਂ 5 ਘੰਟੇ ਵੀ ਆਵਾਜ਼ ਕਰਾਂ, ਗੱਲ ਫਿਰ ਵੀ ਹੋਏ, ਅਸੀਂ 0.0 'ਤੇ ਖਲੋਤੇ ਹਾਂ, ਗੱਲ ਸੁਣੋ, 50-50 ਸਾਲ, 40-40 ਸਾਲ ਉਮਰ ਹੋ ਗਈ ਹੈ, ਅਤੇ ਕਰਤੂਤ ਸਾਡੇ ਪੱਲੇ ਹੋਵੇ ਕਿ ਨਬੀ ਪਾਕ ਦੀਆਂ ਦਸੀਆਂ 5 ਦੁਆਵਾਂ ਵੀ ਯਾਦ ਨੇ। ਆਪਣੀ ਮਸਜਿਦ ਦੇ ਅੰਦਰ ਅਜ਼ਕਾਰ ਕਲਾਸ ਕਾਇਮ ਕਰੋ, ਦੁਆਵਾਂ ਦੀ ਕਲਾਸ ਕਾਇਮ ਕਰੋ, ਮਿਹਨਤ ਕਰੋ, ਇਹਨਾਂ ਕਾਰਡਾਂ ਨੂੰ ਆਪਣੇ ਇਲਾਕੇ ਦੇ ਅੰਦਰ ਆਮ ਕਰੋ। ਅੱਲਾ ਦੁਆਵਾਂ ਸੁਣਦਾ, ਵੇਖੋ ਅਸੀਂ ਰੱਬ ਤੋਂ ਇਲਾਵਾ ਕਿਸੇ ਨੂੰ ਪੁਕਾਰਦੇ? ਵਮਨ ਅਜ਼ਲੁ ਮਿਮੈ ਯਦਉ ਮਿਨ ਦੂਨਿਲਲਾ ਮੱਲਾ ਯਸਤਜੀਬੁ ਲਹੁ ਇਲਾ ਯੌਮਿਲ ਕਿਆਮਾ ਵਹੁਮ ਅਨ ਦੁਆਇਹਿਮ ਗਾਫਿਲੂਨ। ਕੁਰਾਨ ਕਹਿੰਦਾ ਜਿਹੜਾ ਯਾ ਗੌਸੇ ਆਦਮ ਮਦਦ ਕਹਿੰਦਾ, ਜਿਹੜਾ ਯਾ ਅਲੀ ਮਦਦ ਕਹਿੰਦਾ ਹੈ, ਜਿਹੜਾ ਕਹਿੰਦਾ ਲੈ 11ਵੀਂ ਵਾਲੇ ਦਾ ਨਾਮ ਤੇ ਡੁੱਬੀ ਹੋਈ ਤਰ ਜਾਏਗੀ, ਜਿਹੜਾ ਕਹਿੰਦਾ ਯਾ ਬਾਵਲ ਹੱਕ ਬੇੜਾ ਤੱਕ ਮੈਂ ਵਿੱਚ ਬਹਿਨਾ ਤੂੰ ਧੱਕਾ ਲਾ, ਯਾ ਬਾਵਲ ਹੱਕ ਬੇੜਾ ਤੱਕ ਮੋਇਨੁਦੀਨ ਚਿਸ਼ਤੀ ਪਾਰ ਲਗਾ ਦੇ, ਜਿਹੜਾ ਇਹਦੀਆਂ ਗੱਲਾਂ ਕਈ ਕਰਦਾ। ਅੱਲਾ ਦਾ ਕੁਰਾਨ ਆਉਂਦਾ, ਕਾਇਨਾਤ ਦਾ ਸਭ ਨਾਲੋਂ ਬੜਾ ਗੁਮਰਾਹ ਏ, ਕਾਇਨਾਤ ਦਾ ਸਭ ਨਾਲੋਂ ਬੜਾ ਬਦਨਸੀਬ ਆਦਮੀ ਹੈ। ਅਤੇ ਬੁਖਾਰੀ ਅੰਦਰ ਨਬੀ ਪਾਕ ਨੇ ਫਰਮਾਇਆ, ਜਿਹੜਾ ਰੱਬ ਤੋਂ ਇਲਾਵਾ ਕਿਸੇ ਹੋਰ ਨੂੰ ਵੀ ਪੁਕਾਰਦਾ, ਅੱਲਾ ਪਾਕ ਨੇ ਉਹਦੇ 'ਤੇ ਜੰਨਤ ਨੂੰ ਹਰਾਮ ਕਰ ਦਿੱਤਾ ਹੈ, ਅਤੇ ਅੱਲਾ ਪਾਕ ਨੇ ਜਹੰਨਮ ਨੂੰ ਉਹਦੇ 'ਤੇ ਵਾਜਬ ਕਰ ਦਿੱਤਾ ਹੈ। ਅੱਲਾ ਪਾਕ ਦੇ ਹਜ਼ੂਰ ਮੈਂ ਦੁਆ ਕਰਨਾ, ਅੱਲਾ ਪਾਕ ਸਾਨੂੰ ਆਪਣੀ ਰਹਿਮਤ ਦੇ ਨਾਲ ਜੋ ਮਸਨੂਨ ਅਜ਼ਕਾਰ ਦੁਆਵਾਂ ਤੁਹਾਡੇ ਸਾਹਮਣੇ ਮੈਂ ਬਿਆਨ ਕੀਤੀਆਂ ਨੇ, ਅੱਲਾ ਪਾਕ ਉਹਨਾਂ ਨੂੰ ਪੜ੍ਹਨ ਦੀ ਔਰ ਅੱਲਾ ਪਾਕ ਉਹਨਾਂ ਨੂੰ ਯਾਦ ਕਰਨ ਦੀ, ਉਹਨਾਂ 'ਤੇ ਗੌਰ ਕਰਨ ਦੀ ਅੱਲਾ ਤੌਫੀਕ ਅਤਾ ਫਰਮਾਏ। ਕੀ ਖਿਆਲ ਜੀ, ਇਨਸ਼ਾਅੱਲਾ ਪੜ੍ਹੋਗੇ ਨਾ ਜੀ? ਅੱਗੇ ਵੀ ਦੋਸਤਾਂ ਨੂੰ ਦੱਸੋਗੇ, ਦੋਸਤਾਂ ਨੂੰ ਦਾਵਤ ਦਿਓਗੇ ਨਾ? ਇਨਸ਼ਾਅੱਲਾ ਅੱਲਾ ਅਮਲ ਦੀ ਤੌਫੀਕ ਅਤਾ ਫਰਮਾਏ। ਸੁਭਾਨ ਰੱਬਿਕ ਰੱਬਿਲ ਇੱਜ਼ਤ ਅੰਮਾ ਯਸਿਫੂਨ ਵਸਲਾਮੁਨ ਅਲਲ ਮੁਰਸਲੀਨ ਵਲਹਮਦੁਲਿਲਾਹ ਰੱਬਿਲ ਆਲਮੀਨ।